Thank you.
Tapi mana lagi? ਸ਼੍ਰੀ ਭਾਈ ਤਾੜੀ ਲਗਾ ਜੀ, ਬਹੁਤ ਖੂਬਸੂਰਤ ਜੋੜੀ ਭਾਈ ਮਨਿੰਦਰ ਸਿੰਘ ਸੰਧੂ ਬੀਬਾ ਵੀਰ ਕੌਰ ਜੀ, ਬਹੁਤ ਹੀ ਖੂਬਸੂਰਤ ਤਰੀਕੇ ਨਾਲ ਹਾਜ਼ਰੀ ਲਗਾ ਗਿਆ। ਸੋ ਬੇਨਤੀ ਕਰਦਾ ਮਾਂ ਜੀ ਪ੍ਰੀਤ ਬ੍ਰਦਰਸ ਸੰਗੀਤ ਦੇ ਨਾਲ ਤੁਹਾਡੇ ਦੇ ਉੱਪਰ ਹੋਣਗੇ। ਉਹਨਾਂ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸੋ ਜਿਨ੍ਹਾਂ ਨੇ ਕਿ ਸਾਰੇ ਪ੍ਰੋਗਰਾਮ ਦੀ ਵਾਕਬੋਰ ਸੰਭਾਲ ਰੱਖੀ ਆ, ਜਿਹਨਾਂ ਨੇ ਵਿਵਾਹ ਕਰਕੇ ਦਰਬਾਰ 'ਤੇ ਦਾਨ ਕਰਨਾ, ਪਰਚੀ ਕਟਾਉਣੀ ਆ, ਸਟੇਜ 'ਤੇ ਨਾਂ ਬੁਲਾਉਣਾ, ਸਾਡੇ ਬਹੁਤ ਹੀ ਸਤਿਕਾਰਯੋਗ ਬਲਵਿੰਦਰ ਸਿੰਘ ਜੀ ਸਕੱਤਰ ਸਾਹਿਬ, ਸੋ ਬੜੀ ਖੂਬਸੂਰਤ ਤਰੀਕੇ ਨਾਲ ਭੂਮਿਕਾ ਨਿਭਾ ਰਹੇ ਨੇ। ਇਸ ਨੂੰ ਬੇਨਤੀ ਕਰਦਾ ਸਵਾਜੀ। ਹਾਂਜੀ, ਬਹੁਤ ਸਾਰੀਆਂ ਸੰਗਤਾਂ ਵੱਲੋਂ ਬੜਾ ਯੋਗਦਾਨ ਭੇਜਿਆ ਗਿਆ। ਸਰਦਾਰ ਜੋਰਾ ਸਿੰਘ ਜੀ 1100 ਰੁਪਈਆ, ਸਰਦਾਰ ਅਵਤਾਰ ਸਿੰਘ ਗੋਰਲੀ ਉਹਨਾਂ ਵੱਲੋਂ ਇੱਕ ਪੱਖਾ, ਬਹੁਤ ਕੀਮਤ ਦਾ ਵਧੀਆ ਪੱਖਾ ਭੇਜਿਆ ਗਿਆ, ਧੰਨਵਾਦੀਆਂ ਜੀ। ਇਹ ਗੋਰਲੀ ਦੁਆਬੇ ਵਿੱਚ ਧਰਤੀ ਦੇ ਲੋਕ ਨੇ ਅਤੇ ਬੜਾ ਸਰਕਾਰ ਬੜਾ ਪਿਆਰ ਕਰਦੇ ਨੇ। ਅਤੇ ਸਵਰਪੁਰੀ ਜੀ ਉਹਨਾਂ ਵੱਲੋਂ 100 ਰੁਪਈਆ, ਬੱਚਾ ਪ੍ਰੀਤ ਉਹਨਾਂ ਵੱਲੋਂ 100 ਰੁਪਈਆ, ਗੁਰਚਰਨ ਸਿੰਘ ਜੀ ਉਹਨਾਂ ਵੱਲੋਂ ਸ਼ੈਣੀ ਸਾਹਿਬ ਵੱਲੋਂ 100 ਰੁਪਇਆ ਭੇਜਿਆ ਗਿਆ। ਬਾਕੀ ਸੰਗਤਾਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਪਾਈ ਹਾਲ ਤੱਕ ਹਾਰੀ ਨਹੀਂ ਲਵਾਈ ਉਹ ਹਾਰੀ ਲਗਾਉਣ, ਕਿਉਂਕਿ ਤੁਹਾਡਾ ਪ੍ਰਬੰਧਨ ਹੈ, ਇੱਥੋਂ ਦੇ ਪ੍ਰਬੰਧਕ ਜਿਹੜੇ ਨੇ ਉਹ ਬੜੀ ਚੜ੍ਹਦੀ ਕਲਾ ਵਾਲੇ ਨੇ, ਕਿਉਂਕਿ ਜਿਹੜੀ ਪ੍ਰਬੰਧਕ ਕਮੇਟੀ ਹੈ ਉਹ ਆਪਦੇ ਕੋਲ 2 ਰੁਪਏ ਲਾਉਣ ਵਾਲੇ ਨੇ ਨਾ ਕਿ ਕੱਢਣ ਵਾਲੇ ਆ। ਇਹ ਕਾਰਜ ਬੜੇ ਪਿਆਰ ਨਾਲ ਸਤਿਕਾਰ ਨਾਲ ਇਹ ਕਮੇਟੀ ਉਹੀ ਚੱਲੀ ਆਉਂਦੀ ਹੈ। ਸਰਦਾਰ ਮਹਿੰਦਰ ਸਿੰਘ ਵਕੀਲ ਸਾਹਿਬ ਮੈਨੂੰ ਇਹ ਸਟੇਜ ਦੇ ਗਏ ਸੀਗੇ, ਉਦੋਂ ਤੋਂ ਮੈਂ ਐਜ ਏ ਸਕੱਤਰ ਇਸ ਸਟੇਜ 'ਤੇ ਕੰਮ ਕਰ ਰਿਹਾ। ਕਿਤੇ ਵੀ ਹੋਵੇ ਇਸ ਇਲਾਕੇ ਵਿੱਚ ਪੂਰਾ ਹੋਵੇ ਅਤੇ ਐਜ ਏ ਸਕੱਤਰ ਇਦਾਰ ਨੂੰ ਡਿਊਟੀ ਮਿਲਦੀ ਹੈ, ਉਹ ਵਾਹਿਗੁਰੂ ਬੜਾ ਬਿੰਤ ਹੈ, ਬੜਾ ਪਿਆਰ ਦਿੰਦਾ ਹੈ, ਬੜਾ ਸਤਿਕਾਰ ਦੇ ਰਿਹਾ। ਅਤੇ ਵੀਰ ਅਰਜਨ ਸਿੰਘ ਤੋਂ ਬਾਅਦ ਉਹਦੇ ਸਪੁੱਤਰ ਵੀਰ ਸੁਰਜੀਤ ਸਿੰਘ ਜੀ ਉਹ ਵੀ ਡਿਊਟੀ ਬੜੇ ਪਿਆਰ ਨਾਲ ਤਾਂਦੇ ਨਾਲ ਨਿਭਾ ਰਹੇ ਨੇ। ਸਰਦਾਰ ਬਲਵਿੰਦਰ ਸਿੰਘ ਜੀ ਟ੍ਰਾਂਸਪੋਰਟਰ ਨੇ, ਉਹਨਾਂ ਵੱਲੋਂ ਬੜਾ ਜ਼ੋਰ ਨਾਲ ਬੜਾ ਪਿਆਰ ਨਾਲ ਇਹ ਕਾਰਜ ਬਣਿਆ ਹੋਇਆ। ਵੀਰ ਤੇਜਿੰਦਰ ਸਿੰਘ ਜੀ ਉਹਨਾਂ ਵੱਲੋਂ ਬੜਾ ਪਿਆਰ ਬੜਾ ਸਤਿਕਾਰਯੋਗ ਉਹ ਵੀ ਟ੍ਰਾਂਸਪੋਰਟਰ ਨੇ। ਬਾਬੂ ਰਜਿੰਦਰ ਕੁਮਾਰ ਜੀ ਜੋ ਕਿ ਹੁਣ ਤੋਂ ਨਹੀਂ ਬਹੁਤ ਸਮੇਂ ਤੋਂ ਪਹਿਲਾਂ ਬੜਾ ਪਿਆਰ ਬੜਾ ਸਤਿਕਾਰ ਅਤੇ ਇਸ ਪ੍ਰਬੰਧਕ ਕਮੇਟੀ ਦੇ ਵਿੱਚ ਉਹਨਾਂ ਯੋਗਦਾਨ ਬਹੁਤ ਵੱਡਾ ਯੋਗਦਾਨ ਹੈ। ਅਤੇ ਨੇਵਾ ਸਿੰਘ ਸੈਣੀ ਸਾਹਿਬ, ਸਾਧਜੀਤ ਸਿੰਘ ਸੈਣੀ ਸਾਹਿਬ, ਸੁਰਜੀਤ ਸਿੰਘ ਜੀ ਜਾਤੀਵਾਲ ਤੋਂ ਮੇਰੇ ਵੀਰ ਉਹ ਸਮਰਪਿਤ ਨੇ ਸਾਰੇ ਪਰਿਵਾਰ। ਸੁਰਜੀਤ ਸਿੰਘ ਜੀ ਜਾਤੀਵਾਲ ਤੋਂ ਅਤੇ ਦਾਸ ਬਲਵਿੰਦਰ ਸਿੰਘ, ਇਹ ਸਾਰੇ ਵੀਰ ਇਕੱਠੇ ਹੋ ਕੇ ਅਤੇ ਸਾਰੇ ਇਸ ਇਲਾਕੇ ਨਾਲ ਲੈ ਕੇ ਇਹ ਕਾਰਜ ਕਰਦੇ ਨੇ। ਸੋ ਇਹ ਕਾਰਜ ਤੁਹਾਡੇ ਇਹਨਾਂ 1 ਰੁਪਏ 10 ਰੁਪਏ 100 5000 10 ਜਾਂ ਤੁਸੀਂ ਭੇਜ ਦਿਓ ਉਹਦੇ ਕਰਕੇ ਬੜਾ ਯੋਗਦਾਨ ਪਾ ਕੇ ਤੁਸੀਂ ਕਾਰਜ ਕਰਾ ਰਹੇ ਹੋ। ਖਾਸ ਕਰਕੇ ਸਹਿਜੋ ਮੱਧ ਵਾਲੀ ਸੰਗਤ, ਜਾਤੀ ਵਾਲੀ ਸੰਗਤ, ਦੁਆਬੇ ਸੰਗਤ,
ਤੇ ਜੇ ਕਿਤੇ ਕੋਈ ਮੈਂ ਇੱਕ ਬੇਨਤੀ ਕਰਨ ਲੱਗਿਆ ਕਿ ਨੰਗਲ ਵਾਲੀ ਸੰਗਤ ਦਾ ਕੋਈ ਵੀ ਵੀਰ ਆਇਆ ਹੋਵੇ ਨੰਗਲ ਤੋਂ, ਉਹ ਮੈਨੂੰ ਜ਼ਰੂਰ ਮਿਲ ਕੇ ਜਾਵੇ, ਕੋਈ ਮੈਸੇਜ ਆ ਮੈਸੇਜ ਦੂਰ ਜਾਣਾ ਉਹਨੂੰ, ਅਤੇ ਕਿਰਪਾ ਕਰਕੇ ਮੈਨੂੰ ਮਿਲਣ ਨੰਗਲ ਵਾਲੀ ਸੰਗਤ, ਨੰਗਲ ਤੋਂ ਜਿਹੜੇ ਨੰਗਲ ਦੇ ਇਲਾਕੇ ਦੇ ਪਿੰਡ ਦੇ ਨਾਲ, ਅਤੇ ਉਹ ਵੀ ਇੱਥੇ ਆ ਕੇ ਬੜਾ ਸੇਵਾ ਕਰਦੇ ਨੇ, ਸਮਰਥਕ ਨੇ ਇਸ ਸੰਸਥਾ ਨੂੰ। ਅਤੇ ਮੈਂ ਤੁਹਾਨੂੰ ਦੱਸੀ ਗੱਲ ਵੀ ਕਿ ਪਹਿਲਾਂ ਇਹ ਅੰਗਰੇਜ਼ ਨੇ ਇਹ ਮੰਦਰ ਢਾਇਆ ਸੀ ਅਤੇ ਉਹਨਾਂ ਹੱਥਾਂ ਨੂੰ ਬਣਾ ਕੇ ਇੱਥੇ ਫੇਰ ਗਿਆ ਸੀ, ਕਿਉਂਕਿ ਕੁਦਰਤ ਦੇ ਰੰਗ ਨੇ, ਕੁਦਰਤ ਵੱਸਦੀ ਹੈ ਅਤੇ ਕੁਦਰਤ ਕਾਰਜ ਕਰਦੀ ਹੈ। ਸੋ ਇਸ ਕਰਕੇ ਇਸ ਮੰਦਰ ਦੀ ਇਸ ਇਲਾਕੇ ਵਿੱਚ ਦੁਨੀਆਂ ਵਿੱਚ ਬੜੀ ਮਾਨਤਾ, ਬੜਾ ਪਿਆਰ ਹੈ। ਤੋ ਇੱਥੇ ਦਾ ਮੇਲਾ ਲੱਗਦਾ ਹਰ ਸਾਲ ਹੀ ਚੜ੍ਹਦੀ ਕਲਾ ਵਿੱਚ ਜਾਂਦਾ, ਅਤੇ ਇਸ ਮੇਲੇ ਵਿੱਚ ਪਤਾ ਨਹੀਂ ਕਿੱਥੋਂ ਤੋਂ ਸੰਗਤ ਆਉਂਦੀ ਹੈ, ਬਾਹਰੋਂ ਸੰਗਤ ਆਉਂਦੀ ਹੈ। ਇਲਾਕਾ ਹੁਸ਼ਿਆਰਪੁਰ ਦਾ ਦੁਆਬਾ ਅਤੇ ਮਾਲਵੇ ਧਰਤੇ ਲੋਕ, ਰੋਪੜ ਧਰਤੇ ਲੋਕ, ਅਤੇ ਬਹੁਤ ਦੁਨੀਆਂ ਦੂਰੋਂ ਦੂਰੋਂ ਚੜ੍ਹ ਕੇ ਇੱਥੇ ਸ਼ਿਰਕਤਾਂ ਕਰਦੀ ਹੈ। ਸੋ 100 ਰੁਪਈਆ ਵੀਰ ਅਰਜਨ ਸਿੰਘ ਦੇ ਨਾਂ 'ਤੇ, ਪ੍ਰਧਾਨ ਜੀ ਸਾਡੇ ਜੋ ਸਾਡੇ ਵਿੱਚ ਨਹੀਂ ਰਹੇ ਅਤੇ ਵੱਡੇ ਵੀਰ ਸਾਹਿਬ ਅਰਜਨ ਸਿੰਘ ਜੀ ਅਤੇ ਸੁਦੀਪ ਕਾਲੀ ਅਕਾਲ ਨੂੰ ਪੈਰੇ ਹੋ ਗਏ, ਉਹਨਾਂ ਨੂੰ ਸ਼ਰਧਾਂਜਲੀ ਦੇ ਤੌਰ 'ਤੇ ਬੇਟੇ ਵੱਲੋਂ ਸੁਰਜੀਤ ਸਿੰਘ ਵੱਲੋਂ 100 ਰੁਪਈਆ ਭੇਜਿਆ ਗਿਆ, ਧੰਨਵਾਦੀਆਂ। ਸੋ ਸਾਰੀ ਸ਼ਕਤੀ ਨਗਰ ਨਹੀਂ ਛੱਡ ਦੂਗਾ, ਨਗਰ ਛੱਡੋ, ਪਿਆਰ ਨਾਲ ਸੇਵਾ ਕਰੋ। ਅਤੇ ਜਿਹੜੇ ਹਾਲੇ ਲੋਕ ਪਿੰਡ ਵਿੱਚ ਨੇ ਉਹਨਾਂ ਨੇ ਵੀ ਆਉਣਾ, ਮੈਨੂੰ ਪਤਾ ਇਸ ਗੱਲ ਦਾ ਕਿ ਬਹੁਤ ਜਿਹੜੇ ਮੇਰੇ ਵੀਰ ਨੇ ਖੇਤੀਬਾੜੀ ਦਾ ਕੰਮ ਕਰਦੇ ਕਰਦੇ ਅਤੇ ਉਦੋਂ ਸ਼ਾਮ ਦੇ ਟਾਈਮ ਇੰਗਲੈਂਡ ਪੰਜ ਫੇਰ ਆਉਂਦੇ ਨੇ, ਕਿਉਂਕਿ ਕਾਰ ਚੱਲਿਆ, ਸਮਾਂ ਚੱਲ ਰਿਹਾ ਧਾਨਾਂ ਦਾ, ਅਤੇ ਸਾਰੇ ਧਾਨ ਲਾ ਰਹੇ, ਲੇਟ ਹੋ ਰਹੇ ਨੇ, ਕੋਈ ਗੱਲ ਨਹੀਂ, ਕੁਦਰਤ ਦੇ ਦਿੰਦੀ ਆ ਅਤੇ ਕੁਦਰਤ ਆਪੇ ਵਿੱਚ ਬਹੁਤ ਜਾਂਦੇ, ਸੇਵਾ ਕਰਾਂਗੇ। ਹਰ ਧੰਨਵਾਦ ਅਤੇ ਪ੍ਰਬੰਧਕ ਕਮੇਟੀ ਦਾ ਸਹਿਯੋਗ ਤੁਸੀਂ ਦੇਣਾ। ਮੈਂ ਪਿਛਲੇ ਸਾਲ ਸੇਵਾ ਬਾਰੇ ਕਿਹਾ ਸੀ ਕਿ ਸ਼ੈੱਡ ਬਣਾਉਣਾ, ਅਤੇ ਸ਼ੈੱਡ ਵਾਸਤੇ ਸੇਵਾ ਬਣੀ ਹੈ, ਬਹੁਤ ਗੁਰੂ ਕਿਰਪਾ ਪਿਛਲੇ ਪਾਸੇ ਬਣਿਆ, ਅਤੇ ਜੇ ਕਿਤੇ ਹੁਣ ਗੁਰੂ ਨੇ ਕਿਰਪਾ ਕੀਤੀ ਤਾਂ ਆਹ ਸ਼ੈੱਡ ਆ ਜਿਹੜਾ ਮੂਹਰੇ ਵਾਲਾ, ਅਤੇ ਬਾਕੀ ਸੰਗਤ ਵਾਸਤੇ ਬਣ ਗਿਆ, ਜਿਹੜੇ ਪ੍ਰਬੰਧਕ ਨੇ ਉਹਨਾਂ ਵਾਸਤੇ ਹਾਲੇ ਨਹੀਂ ਬਣਿਆ। ਅਤੇ ਇਸ ਕਰਕੇ ਪ੍ਰਬੰਧਕ ਦਾ ਵੀ ਸਹਿਯੋਗ ਦੇਈਏ, ਮੈਨੂੰ ਇੰਨਾ ਕੁ ਪਤਾ ਪ੍ਰਬੰਧਕ ਜਿਹੜੇ ਨਾ ਇੰਨਾ ਕੁ ਦਮ ਰੱਖਦੇ ਨੇ ਕਿ ਗੁਰੂ ਦੀ ਇੰਨੀ ਕਿਰਪਾ, ਜੇ ਕਿਤੇ ਕਹਿ ਦੋ ਵੀ ਹਾਂ ਕਰਨਾ ਤੇ ਆਪਣੇ ਕੋਲੋਂ ਵੀ ਹੋ ਜੂਗਾ, ਇੰਨੀ ਕੁ ਗੱਲ ਹੈ, ਕਿਉਂਕਿ ਸੇਵਾ ਵਿੱਚ ਇੰਨੀ ਬਰਕਤ ਹੈ। ਬਹੁਤ ਧੰਨਵਾਦ ਜੀ। ਅਗਲਾ ਪ੍ਰੋਗਰਾਮ ਸੰਧੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰਿਆਂ ਨੂੰ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਸਾਡੇ ਸੁਰਜੀਤ ਅੰਕਲ ਜੀ, ਪਾਲਾ ਅੰਕਲ ਜੀ ਅਤੇ ਗਾਗੂ ਅੰਕਲ ਜੀ ਅਤੇ ਸੰਧੂ ਅੰਕਲ ਜੀ, ਜਿਨ੍ਹਾਂ ਦੀ ਬਦੌਲਤ ਤੁਹਾਡੇ ਰੱਬ ਵਰਗੀ ਰੂਹਾਂ ਦਰਸ਼ਨ ਕਰਨ ਦਾ ਮੌਕਾ ਮਿਲਿਆ। ਕਲਾਕਾਰ ਸਾਰੇ ਗਾ ਕੇ ਮੈਨੂੰ ਪਹਿਲਾਂ ਵਧੀਆ ਗਾ ਕੇ ਗਏ ਨੇ, ਮੈਂ ਕੋਈ ਕਲਾਕਾਰ ਨਹੀਂ, ਆਪਾਂ ਜੱਟ ਸੌਦੇ ਵਾਲੇ ਹਾਂ ਸਿੱਧੇ ਸਿੱਧੇ। ਸੋ ਸਾਰੇ ਗਾ ਕੇ ਨੇ ਉਹ ਵਧੀਆ ਗਾ ਕੇ ਨੇ ਅਤੇ ਮੈਨੂੰ ਬਰਦਾਸ਼ਤ ਹੀ ਕਰਨਾ 3 ਮਿੰਟ ਲਈ, ਬਹੁਤ ਆ 3 ਮਿੰਟ ਦੋ ਬਰਦਾਸ਼ਤ ਕਰਿਓ ਮੈਨੂੰ। ਹਲੋ ਆਪਣੀ ਰੂਹ ਨੂੰ ਵਿੱਚ ਲਟਕਾ
Thank you.
ਸਾਡੇ ਪਾਲੀ ਜੀ ਬਹੁਤ ਸਨਮਾਨ ਬਹੁਤ ਸਤਿਕਾਰ ਸ਼ੁਕਰੀਆ ਮਿਹਰਬਾਨੀ
ਸਾਡੇ ਬੜੇ ਸਤਿਕਾਰਯੋਗ ਗੁਰਦੇਵ ਸੰਧੂ ਜੀ, ਜਿਹੜੇ ਕਿ ਬੜੇ ਅੱਛੇ ਆਰਟਿਸਟ ਸਾਡੇ ਮਾਛੀਵਾਲ ਸਾਹਿਬ ਤੋਂ, ਉਹਨਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਇਸ ਮੇਲੇ ਦੇ ਵਿੱਚ ਇਨਵਾਈਟ ਕੀਤਾ। ਸਾਰੇ ਕਲਾਕਾਰਾਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਇਸ ਦਰਬਾਰ 'ਤੇ ਹਾਜ਼ਰੀ ਲਗਵਾਈ। ਸਾਡੇ ਜੱਸੀ ਸਾਇਆਵਾਲ ਜੀ, ਦੂਸਰੇ ਵੀਰ ਸਾਡੇ ਡਿਊਟ ਜੋੜੀਆਂ, ਅਤੇ ਸਾਡੇ ਰੋਪੜ ਤੋਂ ਪਹੁੰਚੇ ਕਲਾਕਾਰ ਗੁਰਪ੍ਰੀਤ ਸੋਨੀ ਜੀ, ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਹੋਰ ਸਾਡੇ ਜਿੰਨੇ ਭਰਾਵਾਂ ਨੇ, ਕਲਾਕਾਰ ਭਰਾਵਾਂ ਨੇ ਹਾਜ਼ਰੀ ਲਗਵਾਈ ਹੈ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਡੇ ਸਾਊਂਡ ਸਰਵਿਸ, ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਡੇ ਮਜੀਸ਼ੀਅਨ ਸਾਹਿਬਾਨ, ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ, ਜਿਨ੍ਹਾਂ ਦੀ ਬਦੌਲਤ ਮੈਨੂੰ ਤੁਹਾਡੇ ਦਰਸ਼ਨ ਕਰਨ ਦਾ ਹੁਕਮ ਹੋਇਆ। ਅਸੀਂ ਤੁਹਾਡੇ ਦਰਸ਼ਨ ਕਰ ਰਹੇ ਹਾਂ। ਸਾਡੇ ਸੁਰਜੀਤ ਸਿੰਘ ਜੀ ਪ੍ਰਧਾਨ ਸਾਹਿਬ, ਜਿਨ੍ਹਾਂ ਦੀ ਬਦੌਲਤ ਅਸੀਂ ਤੁਹਾਡੇ ਇਸ ਦਰਬਾਰ 'ਤੇ ਪਹੁੰਚੇ ਹਾਂ ਹਾਜ਼ਰੀ ਲਗਵਾਉਣ ਵਾਸਤੇ, ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਬਲਵਿੰਦਰ ਸਿੰਘ ਜੀ, ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਹੜੇ ਕਿ ਇਸ ਸਟੇਜ 'ਤੇ ਸਟੇਜ ਕੱਟ ਕਰਦੇ ਨੇ, ਸਟੇਜ ਦੀ ਸੈਕਟਰੀ ਦਾ ਨਿਭਾ ਰਹੇ ਨੇ, ਕੰਮ ਕਾਰ ਦੇਖ ਰਹੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ। ਮਾਸਰਸਵਤੀ
Thank you.
ਸਾਡੇ ਵੀਰ ਵੱਲੋਂ ਸਾਡੇ ਪ੍ਰਧਾਨ ਸੁਰਜੀਤ ਸਿੰਘ ਜੀ, ਸਾਡੀ ਮਾਤਾ ਜੀ ਮਿਹਰਬਾਨੀ, ਬਹੁਤ ਸਾਰਾ ਮਾਣ ਬਹੁਤ ਸਾਰਾ ਸਤਿਕਾਰ ਆ ਸਾਡੀਆਂ ਭੈਣਾਂ ਵੱਲੋਂ। ਇੱਕ ਬੰਦਨਾ ਹੋਰ ਮਾਂ ਦੇ ਦਰਬਾਰ 'ਤੇ ਸਾਡੇ ਇਸ ਕਮੇਟੀ ਦੇ ਪ੍ਰਧਾਨ ਸਾਹਿਬ ਸੁਰਜੀਤ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਸਾਡੇ ਬਲਵਿੰਦਰ ਸਿੰਘ ਜੀ ਸਟੇਟ ਸੈਕਟਰੀ ਸਾਹਿਬ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਹੈ। ਸਾਡੇ ਵੀਰ ਜੀ ਬੈਠੇ ਨੇ ਪਾਣੀ ਸਿੰਘ ਜੀ ਜੀ ਦੇ ਕੋਲ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਸਤਿਕਾਰ ਹੈ। ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਮੱਡਾ ਮੱਡਾ ਮਰੂ ਬਜਾ ਅੱਜ ਮੱਡਾ।
ਜੈਕਾਰ ਸਤੀ ਮਾਤਾ ਜੀ ਦਾ ਦੇਖੋ ਮੇਰੀ ਮਈਆਂ ਦੀ ਦਾਲ ਚੁੰਨੀਆਂ ਇੱਕ ਤੋਂ ਵੀ ਵੱਧ ਨੇ ਕਮਾਲ ਚੁੰਨੀਆਂ ਬੋਲੀ ਸੱਚੇ ਦਰਬਾਰ ਕੀ ਦੇਖੋ ਮੇਰੀ ਮਈਆਂ ਦੀ
Oh,
ਕਹਿੰਦਾ ਜੀ ਪਥੋੜੀ ਰੂਬਰ ਕਹਿ ਲੱਗੀ ਹੈ ਜੀ ਕਾਲੇ ਪਾਣੀ ਮੋੜ ਨੂੰ ਖਤ ਕਿਸ਼ਨੇ ਪਾਇਆ ਬਦਲਾ ਲੈ ਲਈ ਜਾਣਿਆ ਜੇ ਤੂੰ ਮਾਂ ਦਾ ਜਾਇਆ ਅੱਜ
ਗੁਰਪ੍ਰੀਤ ਸੋਨੀ ਰੋਪੜ ਤੋਂ ਯੂਟਿਊਬ ਸਰਚ ਕਰ ਸਕਦੇ ਅਨੇਕਾਂ ਹੀ ਟੇਪਾਂ, ਅਨੇਕਾਂ ਹੀ ਮਹਾਮਾਈ ਦੇ ਭਜਨ ਸੂਫੀਆਨਾ, ਪਰ ਇੰਨੇ ਕੁ ਭਜਨ ਆ ਫਿਰ ਪੰਜਾਬੀ ਸੌਂਗ ਨਾਮ ਹੈ ਜੀ ਸਾਡਾ। ਇੱਕ ਵਾਰੀ ਤੁਸੀਂ ਸਰਚ ਜ਼ਰੂਰ ਕਰਕੇ ਕਰਨਾ, ਯੂਟਿਊਬ 'ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਕਿਉਂਕਿ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਗਰੀਬ ਗਰੀਬ ਦੇਖੋ ਨੀਵੀਂ ਥਾਂ 'ਤੇ ਉੱਠ ਕੇ ਡੀ ਉਚਾਈਆਂ ਪਰ ਪਹੁੰਚਦਾ, ਇਹ ਤੁਹਾਡੀ ਬਦੌਲਤ, ਚਾਹੇ ਕੋਈ ਵੀ ਸਿੰਗਰ, ਚਾਹੇ ਮੈਂ ਹਾਂ, ਚਾਹੇ ਕੋਈ ਹੋਰ ਹੈ, ਇੱਕ ਤੁਹਾਡਾ ਲਾਈਕ ਬਹੁਤ ਲੱਖਾਂ ਦੀ ਵਾਰ ਕਰਦਾ ਹੈ। ਸੋ ਜ਼ਰੂਰ ਪਿਆਰ ਦਿਆ ਕਰੋ, ਜੇ ਚੰਗਾ ਲੱਗੇ ਤਾਂ ਤਾੜੀ ਆ ਦਿਓ ਜੀ। ਥੈਂਕ ਯੂ ਸੋ ਮੱਚ। ਇੱਕ ਵਾਰ ਸਾਡੇ ਬਾਈ ਜੀ ਦੇ ਨਾਂ 'ਤੇ ਜ਼ੋਰਦਾਰ ਤਾੜੀਆਂ ਜੀ ਸਾਰਿਆਂ ਨੂੰ, ਪ੍ਰਬੰਧਕ ਕਮੇਟੀ ਦੇ ਨਾਂ 'ਤੇ, ਕਿਉਂਕਿ ਐਡਾ ਉਪਰਾਲਾ ਹਰ ਸਾਲ ਮੈਂ ਇੱਦਾਂ ਵੇਖਦੀ ਹਾਂ ਜੀ, ਕਿਉਂਕਿ ਮੇਲੇ ਚਾਹੇ ਸਿੰਘ ਸੱਜੇ ਆ ਪਰ ਮਹਾਮਾਈ 'ਚ ਕੋਈ ਤੋਲਮੋਲ ਨਹੀਂ ਰੱਖਿਆ ਇਹਨਾਂ ਨੇ, ਕਿਆ ਬਾਤ ਹੈ ਜੀ। ਸੋ ਇੰਨੀ ਕੁ ਮੇਰੀ ਹਾਜ਼ਰੀ ਕਬੂਲ ਕਰੇ, ਦੋ ਹੱਥ ਬਣ ਕੇ। ਹਾਂਜੀ, ਬਹੁਤ ਧੰਨਵਾਦ ਜੀ, ਅਤੇ ਪ੍ਰਬੰਧਕਾਂ ਵੱਲੋਂ ਸਾਡੇ ਬਹੁਤ ਸਤਿਕਾਰਯੋਗ ਪੰਡਿਤ ਜੀ ਪਹੁੰਚ ਸਾਹਿਬ, ਜੋ ਹਰ ਸਾਲ ਹੀ ਹਮਨ ਦੀ ਸੇਵਾ, ਪਾਠ ਦੀ ਸੇਵਾ ਨਿਭਾਉਂਦੇ ਨੇ, ਅਤੇ ਉਹਨਾਂ ਨੂੰ ਦਿਆ ਆ ਧੰਨਵਾਦ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਕਿਹਾ ਜਾਂਦਾ। ਬਲਵਿੰਦਰ ਸਿੰਘ ਆ ਜਾਓ, ਬਣ ਜਾ, ਆਓ ਯਾਰ, ਬਣ ਜਾ, ਵੀ ਲਓ ਜੀ, ਆ ਯਾਰ, ਸੰਗਣਾ ਲੇਗਾ, ਆ ਜਾਓ ਪ੍ਰਧਾਨ ਜੀ, ਹਰੀ ਆ ਜਾਓ, ਵੀਰ ਜੀ ਆ ਜਾਓ, ਉਹ ਨਵੀਂ ਵਾਰ ਚਲੋ ਅਮਰੀਕਾ ਭੇਜਣੇ, ਇੱਥੋਂ ਬੈਠੇ ਇੱਥੇ ਬੈਠੇ ਆ ਜਾਵੇ, ਲਾਈਨ ਚੱਲਦਾ ਗਾ, ਯੂਥ ਦੀ ਕੱਢ ਰਿਹਾ, ਆਪਣੀ ਕੱਢ ਸਾਰੇ ਘੁੰਮਦੇ ਆਪਾਂ ਸਰ, ਇੱਥੇ ਆ ਰਿਹਾ ਕਰ। ਜਦੋਂ ਸਰਦਾਰ ਬਲਵਿੰਦਰ ਸਿੰਘ ਜੀ ਪਿਆਰ ਨਾਲ ਬੁਲਾਉਂਦੇ ਆ ਨਾ, ਫਿਰ ਆ ਜਾਣਾ ਚਾਹੀਦਾ, ਕਿਉਂਕਿ ਬੜੇ ਪਿਆਰ ਸਨੇਹ ਨਾਲ ਬੁਲਾਉਂਦੇ ਨੇ। ਲਓ ਜੀ, ਪੂਰੀ ਪ੍ਰਬੰਧਕ ਕਮੇਟੀ ਵੱਲੋਂ ਪੰਡਿਤ ਜੀ ਦਾ ਸਨਮਾਨ ਲੋਹੀ ਦੇ ਨਾਲ। ਸੋ ਥੈਂਕ ਯੂ, ਸ਼ੁਕਰੀਆ। ਸੋ ਲਓ ਜੀ, ਹਾਂਜੀ, ਮੈਂ ਬੇਨਤੀ ਕਰਦਾ ਵੀ ਸਹਿਜੋ ਮਾਜਰਾ ਪਰਿਵਾਰ ਕੋਲ ਜਿਹੜੇ ਸਾਡਾ ਸਹਿਯੋਗ ਕਰਦੇ ਨੇ, ਜਿੱਥੇ ਵੀ ਹੋਣ ਉਹ ਕਿਰਪਾ ਕਰ, ਕੋਈ ਵੀ ਮੈਂਬਰ ਉਹ ਸਟੇਜ 'ਤੇ ਆ ਜਾਵੇ, ਉਹਦਾ ਸਨਮਾਨ ਕੀਤਾ ਜਾਊਗਾ ਜੀ। ਸਹਿਜੋ ਮਾਜਰੇ ਵੱਲੋਂ ਹਾਕਮ ਸਿੰਘ ਦਾ ਪਰਿਵਾਰ, ਜਿਹੜੇ ਮੇਰੇ ਵਿਰਜੂ ਅਸ਼ੇ ਫੀਲ, ਉਹਨਾਂ ਦਾ ਸਨਮਾਨ ਕੀਤਾ ਜਾਊਗਾ। ਧੰਨਵਾਦ ਜੀ। ਪ੍ਰਧਾਨ ਸੁਰਜੀਤ ਸਿੰਘ ਜੀ ਵੀ ਸਟੇਜ 'ਤੇ ਖੜ੍ਹੇ ਨੇ, ਬਲਵਿੰਦਰ ਸਿੰਘ ਜੀ ਵੀ ਸਟੇਜ 'ਤੇ ਖੜ੍ਹੇ ਨੇ। ਮਜੀਸ਼ੀਅਨ ਪਰਿਵਾਰ ਆ ਜਾਓ, ਕਿਉਂਕਿ ਟਾਈਮ ਘੱਟ ਹੀ ਲੱਗਿਆ, ਆ ਜਾਓ ਸਾਰਾ ਮਜੀਸ਼ੀਅਨ ਪਰਿਵਾਰ ਨੂੰ ਬੇਨਤੀ, ਪਲੀਜ਼ ਸਟੇਜ 'ਤੇ ਆ ਜਾਓ। ਮਜੀਸ਼ੀਅਨ ਪਰਿਵਾਰ, ਬਲਵਿੰਦਰ ਸਿੰਘ ਜੀ ਨੂੰ ਬੋਲੋ ਜੀ। ਮੈਂ ਕੁਛ ਨਹੀਂ ਕਰਦਾ।
ਪੂਰਾ ਬਹੁਤ ਸਾਰਾ ਮਾਨ ਸਾਡੇ ਵੀਰ ਨੂੰ ਜਿਹੜੇ ਲੋਕ ਗੀਤ ਹੁੰਦੇ ਨੇ ਉਹ ਸੱਚਾਈਆਂ ਹੁੰਦੀਆਂ ਨੇ। ਸੋ ਇਹ ਗੱਲ ਸੱਚਾ ਵੀ ਮਾਝਾ ਮਾਲਵਾ ਤੇ ਦੁਆਬਾ ਅੱਜ ਕੱਲ੍ਹ ਦੇ ਪੰਜਾਬ 'ਚ ਤਿੰਨੇ ਰਹਿ ਗਏ ਨੇ। ਵੈਸੇ ਤਾਂ ਪੰਜ ਭਾਸ਼ਾਵਾਂ ਦੇ ਸੀ ਤਾਂ ਕਰੇ ਪੰਜਾਬ ਪੰਜ ਭਾਸ਼ਾਵਾਂ ਤੋਂ ਪੰਜਾਬ ਬਣਿਆ ਸੀ। ਸੋ ਕੀ ਕਹਿੰਦੇ ਸ਼ਹਿਰ ਗੱਭਰੂ ਮਾਝੇ ਹਰਵਿੰਦਰ ਸਿੰਘ ਜੀ ਸਾਹਮਣੇ ਛੋਟੇ ਵੀਰ ਨੂੰ ਆਪਣੇ ਬੱਚੇ ਨੂੰ ਖੁਸ਼ ਹੋ ਕੇ ਮਾਨ ਕਰ ਰਹੇ ਸਵਾਗਤ ਦਾ ਬਹੁਤ ਸਾਰਾ ਮਾਨ। ਸੋ ਥੈਂਕ ਯੂ ਸ਼ੁਕਰੀਆ ਜੀ। ਸੋ ਇੱਦਾਂ ਹੀ ਸ਼ੀਰਵਾਦ ਦਿੰਦੇ ਰਹੋ ਜੀ। ਮਿੱਠੇ ਲੋਕ ਦੁਆਬੇ ਦੇ ਗੱਭਰੂ ਮਾਝੇ ਦੇ
ਸੰਗੀਤ ਤੋਂ ਖੁਸ਼ ਆ ਜਾਓ ਜੀ। ਛੋਟੇ ਛੋਟੇ ਹੋਣਾ ਅਤੇ ਮਾਤਾ ਜੀ ਨੇ ਇੱਥੇ ਪਹਿਲਾਂ ਚੌਲਾਂ ਜਗ ਹੁੰਦਾ ਹੁੰਦਾ, ਫਿਰ ਜਸਪਾਲ ਪਾਲਾ ਮੈਂ ਹਰਲੈਂਡ 'ਚ ਪੈ ਗਿਆ, ਮਾਤਾ ਦੇ ਦਰਬਾਰ 'ਚ ਆਇਆ ਕਰਨਾ ਹਰ ਸਾਲ ਦੀ ਤਰ੍ਹਾਂ। ਆਪਾਂ ਵੀ ਚੌਂਕੀ ਦੀ ਹਵਾ ਸੇਵਾ ਲਾਉਣੀ ਹੈ। ਲਓ ਇੱਕ ਭੇਟਾ ਦੀ ਮੌਕੇ ਦੀ ਗੱਲ ਕਹਿਣ ਲੱਗਿਆ, ਜੋ ਵੀ ਤੇਰੇ ਦਰ 'ਤੇ ਆਵੇ ਮਿਸ ਮਾਤਾ ਦੇ ਦਰਬਾਰ 'ਤੇ, ਲਓ ਜੀ ਸਾਂ ਹਾਂ
ਸਾਡੇ ਪ੍ਰਧਾਨ ਸਾਹਿਬ ਹਨ, ਮੇਰੇ ਵੀਰ ਜੋ ਸਾਹਿਬ ਵੀ ਨੇ, ਉਹਨਾਂ ਕਿਹਾ ਭਲਵਾਈ ਬਲਵਿੰਦਰ ਸਿੰਘ ਜੀ ਸਭ ਰੱਖ ਲਵਣਾ ਅਰਦਾਸ ਕਰਾਉਂਦੇ ਨੇ, ਮਾਤਾ ਏ ਚੜ੍ਹਦੀ ਗ੍ਰਹਾਂ ਨੂੰ ਫਤਿਹ ਬਾਕੀ ਮਾਤਾ ਜੀ ਸਭੇ ਅਸਾਂ ਪੂਰੀ ਹਾਂ ਜੀ ਸਭੇ ਅਸਾਂ ਪੂਰੀ।
ਬਾਕੀ ਸਾਰੀ ਹਿੰਦੁਸਤਾਨ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ, ਇਲਾਕੇ ਦੀ ਸੰਗਤਾਂ ਦਾ ਬਹੁਤ ਧੰਨਵਾਦ ਹੈ, ਇਹ ਹੱਥ ਸਾਫ ਕੀਤਾ ਹੈ। ਹਾਂਜੀ
ਤੇ ਸਾਡੇ ਬਲਵਿੰਦਰ ਸਿੰਘ ਜੀ ਸੱਭਿਆਚਾਰ ਸੁਭਾਜ ਜੀ ਹੈ ਜਰਾ ਗੌਰ ਕਰਨਾ ਜੀ ਮੈਸੂਰੀ ਨਾ ਜਾਣਾ ਤੇ ਮੈਂ ਤਾਲੀ ਨਾ ਜਾਣਾ ਤੇ ਮੈਨੂੰ ਇਹ ਗੁਣ ਬਖਸ਼ਿਆ ਉਸ ਮਾਂ ਦਾ ਮੈਂ ਉਸ ਦਾਤੀ ਦੀ ਉਹ ਟਿੱਤੀ ਕਾਲੀ ਜੋ ਦਾਤੀ ਹੈ ਸਾਰੇ ਜੱਗ ਦੀ ਸਾਰੀ ਦਾ ਮਾਤਾ ਸਰਸਵਤੀ ਕਰਤੀ ਨੇ ਮਾਂ ਕਈ ਵਾਰੀ ਹਾਥੀ ਜੋੜ ਬੇਨਤੀ ਕਰਾ ਮੇਰਾ ਬਿਹੜਾ ਕਰ ਜੋ ਪਾਰੀ ਸ਼ਰੀਤਾ ਦੇ ਨਾਲ ਜਿਹੜਾ ਦਰਿਆ ਐਸਾ ਕੰਮ ਕਰੋ ਗੱਲਾਂ ਹੋਣ ਚੰਗੀ ਸ਼ੇਰਾਂ ਵਾਲੀ ਦਿੰਦੀ ਏ ਮਰਾ ਤਾਂ ਬੂਰੀਆਂ ਸ਼ੇਰਾਂ ਵਾਲੀ ਦਿੰਦੀ ਏ ਮਰਾ ਤਾਂ ਬੂਰੀਆਂ ਸ਼ੇਰਾਂ ਵਾਲੀ ਦਿੰਦੀ ਏ ਮਰਾ ਤਾਂ ਬੂਰੀਆਂ ਸ਼ੇਰਾਂ ਵਾਲੀ ਕਰਦੀ ਮਰਾ ਤਾਂ ਮੇਰਾ ਵਾਲੀ ਕਰਦੀ ਮਰਾ ਤਾਂ ਪੂਰੀਆਂ ਜੇ ਹੋ
ਦਾਸ ਫਿਰ ਤੁਹਾਡੇ ਨੂੰ ਰਾਜੀ ਹੋਊਗਾ ਤੋ ਗੀਤਾਂ ਦੇ ਨਾਲ ਗੁਰਬਰੀ ਸੋਨੀ ਲਾ ਕੇ ਫਿਰ ਉਹ ਉਹਨਾਂ ਨੇ ਗਾ ਜਾਣਾ। ਹਾਂਜੀ ਸੁਮੇਜਰ ਹਵਾਸ ਛੋਟਾ ਜਿਹਾ ਬੱਚਾ ਬਹੁਤ ਸਾਰਾ ਮਾਣ ਮੰਗਾ ਖਮਾਣਾ ਜੀ ਉਹਨਾਂ ਵੱਲੋਂ ਸਪੈਸ਼ਲ ਮਾਣ ਤੌਰ 'ਤੇ ਆ ਹਾਂਜੀ ਦੇ ਕੇ ਗਏ ਨੇ ਸੋ ਥੈਂਕ ਯੂ ਸ਼ੁਕਰੀਆ। ਹਾਂਜੀ ਮੇਜਰ ਹਵਾਸ ਮੇਰਾ ਵੀਰ ਬਹੁਤ ਸੋਹਣਾ ਗਵੱਈਆ ਸਰ ਜੀ ਸ਼ੁਕਰੀਆ ਜੀ ਹਰ ਹਰ ਸ਼ੁਕਰੀਆ ਮਿਹਰਬਾਨੀ ਜੀ। ਸੋ ਹਰ ਸਾਲ ਬੜੀ ਧੂਮਧਾਮ ਦੇ ਨਾਲ ਮੇਲਾ ਮਨਾਇਆ ਜਾਂਦਾ ਜੀ। ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਸਿਆਣੇ ਕਹਿੰਦੇ ਨੇ ਵਿਆਹ ਤੋਂ ਪਹਿਲਾਂ ਖਾ ਲਓ, ਮੇਲੇ ਤੋਂ ਪਹਿਲਾਂ ਗਾ ਲਓ, ਫਿਰ ਥੋੜ੍ਹਾ ਜਿਹਾ ਕੰਮ ਸੈਟਲਮੈਂਟ ਹੋਰ ਤਰ੍ਹਾਂ ਦਾ ਹੋ ਜਾਂਦਾ। ਸਾਡੀ ਵੀਰ ਵੀ ਸਵੇਰ ਦੇ ਲੱਗੇ ਨੇ ਕਿਉਂਕਿ ਥਕਾਵਟ ਹੋ ਜਾਂਦੀ ਹੈ। ਸੋ ਸੰਧੂ ਸਾਹਿਬ ਨੇ ਸਭ ਤੋਂ ਬਾਅਦ ਫਿਰ ਡੇਢ ਘੰਟਾ ਹੋਰ ਹਾਜ਼ਰੀ ਭਰਨੀ ਹੈ। ਸੋ 5 ਮਿੰਟ ਦੀ ਹਾਜ਼ਰੀ ਆ। ਸੋ ਦਰਬਾਰ ਦੇ ਵਿੱਚ ਜਿੰਨੀ ਵੀ ਸੰਗਤ ਬੈਠੀ ਹੈ ਬਹੁਤ ਕਰਮਾਂ ਵਾਲੀ ਹੈ, ਬਹੁਤ ਭਾਗਾਂ ਵਾਲੇ ਹੋ ਤੁਸੀਂ। ਸੋ ਹਰ ਸਾਲ ਦਰਬਾਰ ਦੇ ਵਿੱਚ ਹਾਜ਼ਰੀਆਂ ਭਰਦੇ ਹੋ ਤਾਂ ਸਿਰਫ 365 ਦਿਨਾਂ ਦੇ ਬਾਅਦ ਮੇਲਾ ਅਤੇ ਭੰਡਾਰਾ ਜਾਗਰਣ ਬੜੀ ਧੂਮਧਾਮ ਦੇ ਨਾਲ ਕਰਾਇਆ ਜਾਂਦਾ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਮੇਲੇ ਦੀ ਰੌਣਕ ਲੱਗੀ ਹੋਈ ਹੈ। ਸੋ ਮੇਲਾ ਸਮਾਪਤ ਵੀ ਹੋ ਰਿਹਾ, ਲੰਗਰ ਪਾਣੀ ਚੱਲ ਰਿਹਾ। ਸੋ ਲੰਗਰ ਪਾਣੀ ਛੱਕ ਕੇ ਸੋ ਸਾਰੀ ਸੰਗਤ ਨੇ ਘਰਾਂ ਨੂੰ ਵੀ ਜਾਣਾ ਵਾ।
ਸੋ ਜਿੰਨੀ ਵੀ ਸੰਗਤ ਬੈਠੀ ਆ ਸੋ ਸਾਹਮਣੇ ਸਾਡਾ ਵੀਰ ਮੂਵੀ ਵਾਲਾ ਵੀਰ ਬਹੁਤ ਵੱਡਾ ਕੰਮ ਆ ਸਾਰੀ ਦਿਹਾੜੀ ਖੜ੍ਹ ਕੇ ਮੂਵੀ ਬਣਾਉਣੀ ਸੋ ਘਰ ਬਹਿ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੀ ਸੰਗਤ ਦੇਖ ਰਹੀ ਹੈ ਸ਼ੁਕਰੀਆ ਮਿਹਰਬਾਨੀ ਜੀ ਸੋ 10 ਰੁਪਏ ਦੀ ਵੇਲ ਹੈ ਜਿਹੜੇ ਤੁਸੀਂ ਸਾਨੂੰ 10-10 ਰੁਪਏ ਦੇ ਦੇਣਾ ਸਟੇਜਾਂ 'ਤੇ ਇਹ ਕਲਾਕਾਰ ਆਪਣੇ ਗੀਤ ਕਰਾਉਂਦੇ ਨੇ ਆਪਣੀਆਂ ਵੀਡੀਓ ਬਣਾਉਂਦੇ ਨੇ ਸੋ ਬਹੁਤ ਸਾਡੀ ਮਾਤਾ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਭੇਜਿਆ ਗਿਆ ਸ਼ੁਕਰਗੁਜ਼ਾਰ ਹਾਂ ਸਾਡੇ ਵੀਰਾਂ ਵੱਲੋਂ ਸੋ ਗੱਲ ਕਰਨੀ ਹੈ ਸਾਡੇ ਬਹੁਤ ਹੀ ਬਹੁਤ ਮੇਰਾ ਵੱਡਾ ਵੀਰ ਪ੍ਰੀਤੀ ਸਿੰਘ ਨੂੰ ਸੋ ਜਿਹਨਾਂ ਦੀ ਕਲਮ ਤੋਂ ਲਿਖਿਆ ਬਹੁਤ ਪਿਆਰਾ ਭਜਨ ਤੇਰਾ ਦਿੱਤਾ ਖਾਈ ਜਾਂਦੇ ਹਾਂ ਦਾਦੀ ਲੱਗੀਆਂ ਦੇ ਮੌਜ ਬਹਾਰਾਂ ਬਾਬੇ ਨਾਨਕ ਦਾ 20 ਰੁਪਏ ਦਾ ਲੰਗਰ ਲਾਇਆ ਹਜੇ ਤੱਕ ਚੱਲ ਰਿਹਾ ਰਹਿੰਦੀ ਦੁਨੀਆਂ ਤੱਕ ਚੱਲਣਾ ਵਾ ਸੋ ਪੰਜਾਬ ਦੇ ਵਿੱਚ ਜੇਠ ਹਾੜ ਦੇ ਮਹੀਨੇ ਵਿੱਚ ਛਬੀਲਾਂ ਲਾਈਆਂ ਜਾਂਦੀਆਂ ਲੰਗਰ ਲਾਏ ਜਾਂਦੇ ਨੇ ਇਹ ਪੰਜਾਬ ਹੀ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਜਿੱਥੇ ਲੰਗਰ ਚੱਲਦੇ ਨੇ ਨਹੀਂ ਤਾਂ ਪੰਜਾਬ ਤੋਂ ਬਾਹਰ ਚਲੇ ਜਾਈਏ ਸੰਧੂ ਸਾਹਿਬ ਸੋ ਉੱਥੇ ਪਾਣੀ ਦੀ ਬੋਤਲ 150 ਦੀ ਮਿਲਦੀ ਹੈ ਸੋ ਪੰਜਾਬ ਬਹੁਤ ਕਰਮਾਂ ਵਾਲਾ ਸਾਡਾ ਪੰਜਾਬ ਆ ਗੁਰੂਆਂ ਪੀਰਾਂ ਦੀ ਧਰਤੀ ਹੈ ਮੈਂ ਜਦ ਦੁਨੀਆਂ ਤੋਂ ਜਾਵਾਂ ਮੈਂ ਫਿਰ ਦੁਬਾਰੇ ਆਵਾਂ ਮੇਰਾ ਦੇਸ਼ ਹੋਵੇ ਪੰਜਾਬ ਮੇਰਾ ਦੇਸ਼ ਹੋਵੇ ਪੰਜਾਬ ਆ ਤੁਹਾਡੀ ਸੇਵਾ ਦੇ ਵਿੱਚ ਸੋ ਇੱਕ ਵਾਰੀ ਮਈਆ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਲਾ ਦਿਓ ਜਿੰਨੀਆਂ ਵੀ ਭੈਣਾਂ ਬੈਠੀਆਂ ਸਾਡੇ ਕਮੇਟੀ ਵਾਲੇ ਵੀਰ ਬੈਠੇ ਨੇ ਸੋ ਬਹੁਤ ਵੱਡਾ ਉਪਰਾਲਾ ਕਰਦੇ ਨੇ ਆਓ ਤੁਹਾਡੀ ਸੇਵਾ ਦੇ ਵਿੱਚ 5 ਮਿੰਟ ਦੀ ਹਾਜ਼ਰੀ ਆ ਜੀ ਮਈਆਂ ਲੱਗੀਆਂ ਨੇ ਮੋਜ ਬਹਾਰਾਂ ਤੇਰਾ ਦਿੱਤਾ ਪਾਈ ਜਾਂਦੀਆਂ ਮਈਆਂ ਤੇਰਾ ਦਿੱਤਾ ਪਾਈ ਜਾਂਦੀਆਂ ਹੱਥਾਂ ਨੂੰ ਲੱਗੀਆਂ ਨੇ ਮੋਜ ਬਹਾਰਾਂ ਕੀ ਕਿਹਾ ਤੇਰਾ ਦਿੱਤਾ ਖਾਈ ਜਾਂਦੀਆਂ ਮਈਆਂ ਲੱਗੀਆਂ ਨੇ ਮੋਜ ਬਹਾਰਾਂ ਸੁਪਨੇ ਦੇ ਵਿੱਚ ਮਈਆ ਮੇਰੇ ਨੇ ਉਂਗਲੀ ਮੇਰੀ ਫੜ ਲਈ
ਗਾਈ ਜਾਂਦੇ ਹਾਂ। ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਹੈ, ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ। ਤੁਸੀਂ ਹੋਰ ਕਰਮਾਂ ਵਾਲੇ ਹੋ ਜਿਹੜੇ ਚੰਗੇ ਕੰਮ ਨਾਲ ਬੱਚੇ ਜੋੜ ਕੇ ਰੱਖੇ ਨੇ, ਨਹੀਂ ਤਾਂ ਬੱਚੇ ਛੋਟੇ ਛੋਟੇ ਅੱਜ ਕੱਲ੍ਹ ਦੇਖਦੇ ਨੈੱਟ ਤੇ ਨਸ਼ਿਆਂ ਦੇ ਆਦੀ ਹੋ ਗਏ ਨੇ।
ਮਿਹਰਬਾਨੀ ਜੀ। ਸੋ ਐਨੀ ਕਹਾਣੀ ਦੀ ਬਰਬਾਦ ਕਰਨਾ। ਸੋ ਅਗਲਾ ਪ੍ਰੋਗਰਾਮ ਸਾਡੇ ਸਕੱਤਰ ਸਾਹਿਬ ਜੀ ਆਹ
ਹਾਜ਼ਰੀ ਕਬੂਲ ਕਰਿਆ ਜੀ ਗੁਰਪ੍ਰੀਤ ਸੋਨੀ ਰੋਪੜ ਤੋਂ। ਸੋ ਜਿਹਨੂੰ ਵੀ ਗਰੁੱਪ ਦੀ ਲੋੜ ਪਏ ਯੂਟਿਊਬ ਤੇ ਸਰਚ ਕਰ ਸਕਦੇ ਆ 9646805013 ਪੰਜਾਬੀ ਦੇ ਵਿੱਚ ਬੋਲ ਦਿੰਦੇ ਹਾਂ ਜੀ 9646805013 13 ਪਿੱਛੇ ਦਾ 13। ਸੋ ਮੇਰੀ ਇੰਨੀ ਕੁ ਹਾਜ਼ਰੀ ਕੋਈ ਕਬੂਲ ਕਰੋ, ਜੇ ਕੋਈ ਗੁਸਤਾਖੀ ਹੋ ਗਈ ਤਾਂ ਮੈਨੂੰ ਮਾਫ਼ ਕਰੋ। ਸਾਡੇ ਰਾਈਟਰ ਸਾਹਿਬ ਫਿਰ ਤੋਂ ਸਾਡਾ ਮਾਣ ਵਧਾ ਕੇ ਥੈਂਕ ਯੂ ਕਰਦੇ ਹਾਂ ਜੀ, ਕਿਉਂਕਿ ਨਾਮ ਹੌਲੀ ਹੌਲੀ ਚੜ੍ਹਦਾ ਬਾਈ ਜੀ ਦਾ ਤੁਹਾਡਾ, ਥੈਂਕ ਯੂ। ਔਰ ਇੱਕ ਵਾਰੀ ਸਾਡੀ ਸੋਰ ਦੇ ਨਾਂ ਤੇ ਮਜੀਸ਼ੀਆਂ ਦੇ ਨਾਂ ਤੇ ਜ਼ੋਰਦਾਰ ਤਾੜੀਆਂ, ਸਾਡੇ ਤੇ ਚਾਰ ਗਾ ਕੇ ਦਮ ਟੁੱਟ ਲਏ ਜਿਹੜੇ ਸਵੇਰ ਦੇ ਹਾਜ਼ਰੀਆਂ ਭਰ ਰਹੇ ਜੀ, ਪਰ ਜ਼ੋਰਦਾਰ ਤਾੜੀਆਂ ਇਹਨਾਂ ਦੇ ਨਾਂ ਤੇ, ਕਿਆ ਬਾਤ ਹੈ, ਥੈਂਕ ਯੂ, ਥੈਂਕ ਯੂ ਜੀ, ਜੈ ਮਾਤਾ ਜੀ। ਗੁਰਪ੍ਰੀਤ ਸੋਨੀ ਬਹੁਤ ਖੁਸ਼ ਸੀ ਹਾਜ਼ਰੀ, ਸਿਰਫ ਮੈਂ ਸੀ ਮਨ ਵਿੱਚ ਵਸਣਾ ਜਿੱਦਾਂ ਰਹਿੰਦਾ ਖੇਤ ਦੂਰ। ਉਸ ਤੋਂ ਬਾਅਦ ਦੇ ਵਿੱਚ ਸਾਡੇ ਚਮਕੀਲਾ ਸਾਹਿਬ ਬੈਠੇ ਨੇ ਹਾਜ਼ਰੀ ਭਰਨ ਕੇ, ਹਾਂ ਬਾਅਦ 'ਚ ਸਟੇਜ ਚਮਕੀਲਾ ਜੀ ਕੋਲ ਜੀ, ਉਹ ਖੁੱਲ੍ਹ ਕੇ ਗਾਉਣ ਕੇ ਘੰਟਾ ਤੋਂ ਤੁਹਾਡਾ ਜਿਹਨਾਂ ਦੀ ਖੁੱਲ੍ਹੀ ਸਟੇਜ ਹੁੰਦੀ ਹੈ। ਔਰ ਨਹੀਂ ਜਾਂਦੇ ਮਜੀਸ਼ੀਅਨ ਮੇਰੇ ਹੀ ਨੇ, ਟੈਨਸ਼ਨ ਨਾ, ਫਿਰ ਗਵਾ ਕੇ ਜਾਵਾਂਗੇ। ਸੈਡ ਸੌਂਗ ਵੀ ਆਪਾਂ ਤਬੇ ਨਾਲ ਲਾਵਾਂ, ਠੀਕ ਹੈ। ਮਨ ਵਿੱਚ ਵਸਦਾ ਦਰਸ਼ਨ ਬੋਲਦੀ ਸਾਹਿਬ, ਦਰਸ਼ਨ ਬੋਲ ਸਾਹਿਬ ਪਹੁੰਚੇ ਹੋਏ ਜੀ ਆਇਆਂ ਨੂੰ, ਕਿਉਂਕਿ ਇਸ ਵੇਲੇ ਅਖਬਾਰ ਦੇ ਵਿੱਚ ਇਹਨਾਂ ਨੇ ਖਬਰ ਲਾਉਣੀ ਹੈ, ਕਿਉਂਕਿ ਪੱਤਰਕਾਰ ਅਤੇ ਜਿਹੜਾ ਮੀਡੀਆ ਅਤੇ ਤੁਹਾਡੀ ਪਹਿਚਾਣ ਲੋਕਾਂ ਤੱਕ ਪਹੁੰਚਾਉਂਦੇ ਨੇ, ਕਿਉਂਕਿ ਫੇਸਬੁੱਕ ਦੇ ਜ਼ਰੀਏ ਸੋ ਨਿਊਜ਼ ਪੇਪਰ ਦੇ ਰਿਹਾ ਜੀ। ਮਨ ਵਿੱਚ ਵਸਦਾ ਉਸ ਜਣਾ ਵੇ ਰਹਿਣਾ, ਮਨ ਵਿੱਚ ਵਸਦਾ ਸੱਜਣਾ ਵੇ ਰਹਿਣਾ, ਅੱਖੀਆਂ ਤੋਂ ਦੂਰ ਮਨ ਵਿੱਚ ਵਸਦਾ
Thank you.
ਕਿਵੇਂ ਲੱਗਿਆ ਜੀ? ਸੁਰਤ ਸਫਾਈ ਅੰਤਰਾ ਸਾਨੂੰ ਪ੍ਰਦੇਸ਼ ਯਾਦ ਆ ਸੁਰਤ ਬਾਅਦ ਦੇ ਵਿੱਚ ਖਤ ਪੜ੍ਹ ਕੇ ਨੀ ਮੈਨੂੰ ਪ੍ਰਧਾਨ ਜੀ ਬਲਵਿੰਦਰ ਜੀ ਸੁਰਜੀਤ ਸਿੰਘ ਜੀ ਧਿਆਨ ਦੇ ਦਿਓ ਬੜਾ ਔਖਾ ਦਰਸ਼ਾਲ ਅਤਰ ਗਾਉਣਾ ਤੂੰ ਵਤਨਾ ਤੋਂ ਆਇਆ ਤੇਰਾ ਖਤ ਪੜ੍ਹ ਕੇ ਨੀ ਮੈਨੂੰ ਨੀਂਦ ਨਾ ਆਉਂਦੀ ਉਹ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਯਾਦ ਕਰਕੇ ਨੀ ਕਾਨੂੰ ਅਥਰੂ ਵਹਾਉਂਦੀ ਹਾਏ ਚੱਲੀਏ ਨੀ ਕਾਨੂੰ ਅਥਰੂ ਵਹਾਉਂਦੀ ਹਾਏ ਚੱਲੀਏ ਨੀ ਕਾਨੂੰ ਅਥਰੂ ਵਹਾਉਂਦੀ ਹਾਏ ਚੱਲੀਏ ਨੀ ਕਾਨੂੰ
ਕਰਕੇ ਨੀ ਕਾਨੂੰ ਅਥਰੂ ਬਹਾਂ ਮਜਬੂਰ ਹੋ
ਯਾਦ ਕਰੀ ਗਈ ਕਾਨੂੰ ਅੱਖਰੂ ਬੋਲੀ ਸੱਚ ਦਰਬਾਰ ਗੁਨਾਹ ਮੇਰੇ
Make no pretense of time.